कई लोगों ने यह रोस जाहिर किया भी असीं जिथे बैठे हाँ इत्थे भावें 10 साल बैठे रहो कोई आवाज़ नहीं पहुँच रही, अजिही नाराजगी अजिहियां गल्लां नूं किवें देखदे हो? नहीं ये दे देखो ये लोगों की हुण तुसीं किहदे किहदी सुणोगे दे क्योंकि मैं एक शख्स की गल सुन रहा सी इत्थे मोर्चे दे विच खड़ के, वो कह रहे थे कि असीं अपनी दिहाड़ी छड्ड के सारा कुछ करके इत्थे आउंदे हाँ, सानूं कह दिंदे हुण मोहाली का गेड़ा दे के मुड़ जाओ। जो कहना मैं दिहाड़ी छड्ड के आया भरा, उन्होंने बेनती है ना दिहाड़ी छड्डो, है ना, कोई यह आसान ना करो। कोई बखरीवे तो नहीं आ रहे, कई कई अंदर तो नहीं कोई यह गल्ला हो रही जिमें अंदोलन वेले होंदिया सी भी स्टेजा अट हो गई, जो कोई कवे भी कॉल अट दे रहा यूथ कुछ होर कहता या वडेरे कुछ होर कहते हैं यह जी? ये भी सवाल बार बार उठा कि किसानी अंदोलन वेले एडा वड्डा इकट्ठ ता हो गया, लोगों के ढड्डा नाल कमाई नाल जमीना नाल मुद्दा जुड़िया होया सी, कि तुहानू लगता इस मोर्चे ते उस मोर्चे च जे कोई फर्क हैगा तो यही फर्क आ? उत्थे रोटी लई बैठे सीगे, ये धर्म दे लई तुहानू पता लोग घट्टे निकलदे ने, आला कहिंदा सी की लैणा किसे तों। एक पासे बंदी सिंघां दी रिहाई लई मोर्चा लग्या होया ते दूजे पासे इसे मोर्चे दे चलदियां कई होर सिंघ बंदी भी बना दित्ते गए, ते अज भी एक अल्टीमेटम सी, अज 17 तरीक नूं आख्या गया सी, इह वी फरमान विच्चों आए कि इस मोर्चे नूं चुकवाया जाए, तां की फैसले होए ने, कोर्ट का की कहना है, ते इत्थों दीआं जथेबंदियां जां जो इत्थे लोग प्रदर्शन दे विच लगातार डटे हुए ने उन्हां दा की कहना? गलबात करदे हां साडे नाल अज भाई बलजीत सिंह भाऊ हुणी ने, जिन्हां दा अपना भी एक वड्डा संघर्ष रहा है, ते अज दी ताज़ा जो गल है वह उन्हां नाल करांगे। सब तो पहला स्वागत है जी, सत श्री अकाल। वाहिगुरू खालसा वाहिगुरू जी। सब तो पहला यही कि जो सवाल करूंगा जी, जदों एक पासे मोर्चा लगातार लंबा चलता जा रहा, संघर्ष लगातार हैगा, पर दूजे पासे बंदी सिंघां दी रिहाई दा मोर्चा, दूजे पासे सिंघ होर भी बंदी बनाए जा रहे हैं, तो किवें देखदे हो, की आवाज़ पहुँच भी रही है जां फिर उसनू सुन के अणगौला कीता जा रहा है? नहीं इहो जी गल तां नहीं, होर तां बंदी कोई इहो जे बनाए नहीं हैगे ना। नहीं डिब्रूगढ़ की जेकर गल कर रही है तो बहुत सारे ने। नहीं वो तो चलो गल ठीक है, तो फिर संघर्ष तो यह चले रहा है ना, सरकार का साल के कोई एक दो घटना में यह हो जाती है जिन्होंने किसी ना किसी बब्बर खालसा जथेबंदी जोड़ के सिखा वितकरा शुरू तो हो ही रहा है, तो जिहड़ा जमा पाती है भी इनू बाहरों फंडिंग आई है किसी अपना सिख पावर जस्टिस जोड़ के किसी किसी तरह जोड़ के वो तो जिहड़ा च करे रही है ना, वो तो चले रहा है। ये तो जो रही मोर्चा ना जिहड़े वो बंदी सिंह नौ ने जिन्होंने भी 25-27 साल हो गए, जिहड़े अपनी उम्र कैदों तो ज़्यादा उम्र कैद अपना कैद भुल चुके ने, ये उन्होंने वास्ते मोर्चा आई है। अज जो कॉल सी इस तो पहला आजादी दिहाड़े वाले दिन कॉल सी, अज दी फिर अल्टीमेटम से एक तरीके भी चुकवाया भी जा सकता, धरना चर्चावां बहुत ने, की फैसले हुए की चर्चा हुई? जी देखो ये जी इतों के कुछ सिटीजन ने उन्होंने ये पाई सी भी सानू रास्ता लंघन है नहीं चंडीगढ़, है ना, उहदे करके कोर्ट वालों कल साडे जिहड़े लीडर मतलब कि मेन धरने के प्रबंधक ने उन्हां दी जिहड़े अफसर ने इतों के उन्होंने गलबात भी हुई है। साडा जो 17 मार्च का जो रही मार्च से वो पूरा शांतमई रही मार्च से, किसी तरह की कोई गड़बड़ हुई नहीं, कि ना ही असी की, क्योंकि रही मार्च साडा यह कोई शांतिपूर्व है, यह कोई असं इतने गड़बड़ करने नहीं बैठे है, उन्होंने वालों भी कोई यह जी वो तो हुई नहीं गई भी किसी तरह की मार कटाई या कोई इन्होंने कोई यह जी रिपोर्ट दी हो, पुलिस को सारा पता ही है ना। सो अज हाई कोर्ट के तरीक सी, उस जज ने 15 दिन के लिए अगे पाती, हजे कोई फैसला नहीं होया, सो 15 दिन तरीक अगे पाई है, तो असी तो शांतमई बैठी हाँ, कोई ना किसी शहरी परेशान कर रहे हैं ना ही कि होर किसी तरह का तो परेशान कर रही हैं। 15 अगस्त जदों महज 2 दिन पहला इतने वड्डा इकट्ठ भी होया, कुछ लोग मैं देखिया जिहड़े कॉल ते आए सी मोर्चे का हिस्सा बनन ही आए सी, अपनी आवाज़ जिहड़ी आ प्रगटावा करन आए सी, वह भी निराशा जाहर करते आए भी किसानी अंदोलन वेले संघी कुटी गई सी राजस्थान की यूपी की दिल्ली की, तां जाके आवाज़ पहुँची सी, कई लोगों ने यह रोस जाहर किया भी असीं जिथे बैठे हाँ इत्थे भावें 10 साल बैठे रहो कोई आवाज़ नहीं पहुँच रही, अजिही नाराजगी अजिहियां गल्लां नूं किवें देखदे हो? नहीं ये दे देखो ये लोगों की हुण तुसीं किहदे किहदी सुणोगे, देखो हुण जे मान लो असीं कह दिंदे भी असीं चंडीगढ़ जाणा जदों कि पहला प्रशासन नाल गल होगी,
ਜਿਵੇਂ ਦਿੱਲੀ ਵੀ ਹੋਇਆ ਸੀਗਾ ਸਾਨੂੰ ਇੱਕ ਰੂਟ ਦੇਤਾ ਸੀਗਾ ਹਨਾ ਇਸੇ ਤਰ੍ਹਾਂ ਇਹ ਰੂਟ ਦੇਤਾ ਵੀ ਤੁਸੀਂ ਇੱਥੇ ਜਾ ਸਕਦੇ ਗਵਰਨਰ ਨਾਲ ਮੀਟਿੰਗ ਹੋਈ ਹੈ ਗਵਰਨਰ ਨੇ ਕਿਹਾ ਵੀ ਚੰਡੀਗੜ੍ਹ ਦੇ ਵਿੱਚ ਦਫਾ 144 ਲੱਗੀ ਹੋਈ ਹੈ ਵੀ ਇੱਥੇ ਤੁਸੀਂ ਨਹੀਂ ਪ੍ਰਦਰਸ਼ਨ ਕਰ ਸਕਦੇ ਹੋ ਵੀ ਇੱਥੇ ਨੇੜੇ ਨੇੜੇ ਤੁਸੀਂ ਜਿਵੇਂ ਮਰਜ਼ੀ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹੋ ਹੁਣ ਜੇ ਅਸੀਂ ਕਹਿ ਦਿੰਦੇ ਵੀ ਨਹੀਂ ਜਾਣਾ ਚੰਡੀਗੜ੍ਹ ਉੱਥੇ ਅੱਗੇ ਪੁਲਿਸ ਗੋਲੀ ਚਲਾ ਦਿੰਦੀ ਹੈ ਕੁਛ ਇਹੋ ਜਿਹੀ ਮਾਰਕਟਾਈ ਹੋ ਜਾਂਦੀ ਹੈ ਜਾਂ ਕਿਸੇ ਦੀ ਸਾਡੇ ਨੌਜਵਾਨ ਦੀ ਕਿਸੇ ਦੀ ਡੈਥ ਹੋ ਜਾਂਦੀ ਹੱਤਿਆ ਹੋ ਜਾਂਦੀ ਹੈ ਉਹਦੇ ਲਈ ਫਿਰ ਜਿਹੜੀ ਕਮੇਟੀ ਜ਼ਿੰਮੇਵਾਰ ਹੁੰਦੀ ਆ ਅਸੀਂ ਇਹੋ ਜਿਹਾ ਕਾਨੂੰਨੀ ਉਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਮੈਂ ਇੱਕ ਇੱਕ ਸ਼ਖਸ ਦੀ ਗੱਲ ਸੁਣ ਰਿਹਾ ਸੀ ਇੱਥੇ ਮੋਰਚੇ ਦੇ ਵਿੱਚ ਖੜ ਕੇ ਉਹ ਕਹਿ ਰਹੇ ਸੀ ਕਿ ਅਸੀਂ ਆਪਣੀ ਦਿਹਾੜੀ ਛੱਡ ਕੇ ਸਾਰਾ ਕੁਝ ਕਰਕੇ ਇੱਥੇ ਆਉਂਦੇ ਹਾਂ ਸਾਨੂੰ ਕਹਿ ਦਿੰਦੇ ਹੁਣ ਮੋਹਾਲੀ ਦਾ ਗੇੜਾ ਦੇ ਕੇ ਮੁੜ ਜਾਓ ਫਿਰ ਵੀ ਉਹ ਕਹਿੰਦੇ ਵੀ ਸਾਡਾ ਵੀ ਕੁਛ ਸਾਡੀ ਵੀ ਸੁਣੀ ਜਾਵੇ ਵੀ ਜੇ ਚੰਡੀਗੜ੍ਹ ਜਾਣਾ ਤਾਂ ਚੰਡੀਗੜ੍ਹ ਚੱਲੀਏ ਆਪਾਂ ਨੂੰ ਕੌਣ ਹੁੰਦੇ ਰੋਕਣ ਵਾਲੇ ਸਾਡੀ ਰਾਜਧਾਨੀ ਨਹੀਂ ਰਾਜਧਾਨੀ ਤਾਂ ਹੈ ਇਹ ਦੇਖੋ ਜਦੋਂ ਸਪੈਸ਼ਲ ਕੋਈ ਐਂ ਤਾਂ ਆਪਾਂ ਰੋਜ਼ ਚੰਡੀਗੜ੍ਹ ਜਾਂਦੇ ਹਾਂ ਜਦੋਂ ਸਪੈਸ਼ਲ ਕੋਈ ਪ੍ਰੋਗਰਾਮ ਹੁੰਦਾ ਉਦੋਂ ਤੁਹਾਨੂੰ ਪਤਾ ਹੀ ਹੈ ਫਿਰ ਪੁਲਿਸ ਉਹ ਤਾਂ ਸਖਤੀ ਕਰਦੀ ਹੈ ਹਨਾ ਜੇ ਉਹ ਕਹਿੰਦਾ ਮੈਂ ਦਿਹਾੜੀ ਛੱਡ ਗਿਆ ਭਰਾ ਉਹਨੂੰ ਬੇਨਤੀ ਆ ਨਾ ਇਹ ਦਿਹਾੜੀ ਛੱਡੋ ਹਨਾ ਕੋਈ ਇਹੋ ਜਿਹਾ ਆਸਾਨ ਨਾ ਕਰੋ ਇੱਥੇ ਜਿਹਨੇ ਆਉਣਾ ਕੌਮ ਪਿੱਛੇ ਆਉਣਾ ਦੇਖੋ ਕੌਮੀ ਜੇ ਦਰਦ ਹੈਗਾ ਤੁਹਾਡੇ ਮਨ ਦੇ ਵਿੱਚ ਤਾਂ ਇੱਥੇ ਆਪਣਾ ਆਓ ਤਾਂ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਫਿਰ ਇਹ ਸ਼ਖਸ ਨਾ ਹੀ ਆਉਣ ਜੇ ਕਹਿੰਦੇ ਵੀ ਅਸੀਂ ਦਿਹਾੜੀਆਂ ਛੱਡ ਕੇ ਆ ਰਹੇ ਹਾਂ ਤਾਂ ਅਸੀਂ ਤਾਂ ਇੱਕ ਸ਼ਾਂਤਮਈ ਰੋਸ ਮੁਜ਼ਾਹਰਾ ਕਰਨਾ ਗਾ ਜੋ ਸਾਨੂੰ ਪੁਲਿਸ ਨੇ ਰੂਟ ਦਿੱਤਾ ਗਾ ਅਸੀਂ ਉਸਦੇ ਉੱਤੇ ਕਰਤਾ ਜਿਵੇਂ ਕਮੇਟੀ ਜਿਹੜੇ ਸਾਡੇ ਮੂਹਰੇ ਜਿਵੇਂ ਸਰਪ੍ਰਸਤ ਬਾਪੂ ਗੁਰਚਰਨ ਸਿੰਘ ਨੇ ਕਨਵੀਨਰ ਪਾਲ ਸਿੰਘ ਫਰਾਂਸ ਨੇਗੇ ਜਾਂ ਹੋਰ ਇੱਕ ਦੋ ਸਾਡੇ ਵਕੀਲ ਨੇਗੇ ਜਿਵੇਂ ਫਿਰ ਅਸੀਂ ਕਿਉਂਕਿ ਜੇ ਹੁਣ ਮੋਰਚੇ ਜਾਂ ਕੋਈ ਮੈਂ ਸਿਰਫ ਇੰਨਾ ਇਹ ਪੁੱਛਣਾ ਚਾਹੁੰਦਾ ਜੀ ਕਿ ਕੋਈ ਵਖਰੀਵੇਂ ਤਾਂ ਨਹੀਂ ਆ ਰਹੇ ਕਈ ਅੰਦਰ ਤਾਂ ਨਹੀਂ ਕੋਈ ਇਹੋ ਜਿਹੀਆਂ ਗੱਲਾਂ ਹੋ ਰਹੀਆਂ ਜਿਵੇਂ ਅੰਦੋਲਨ ਵੇਲੇ ਹੁੰਦੀਆਂ ਸੀ ਵੀ ਸਟੇਜਾਂ ਅੱਡ ਹੋ ਗਈਆਂ ਜਾਂ ਕੋਈ ਕਵੇ ਵੀ ਕਾਲ ਅੱਡ ਦੇ ਰਿਹਾ ਯੂਥ ਕੁਛ ਹੋਰ ਕਹਿੰਦਾ ਜਾਂ ਵਡੇਰੇ ਕੁਛ ਹੋਰ ਕਹਿੰਦੇ ਨੇ ਇਹੋ ਜਿਹੀਆਂ ਕੋਈ ਗੱਲਾਂ ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਇਹ ਤਾਂ ਦੇਖੋ ਹਰੇਕ ਅੰਦੋਲਨ 'ਚ ਹੁੰਦਾ ਕਿ ਕੁਛ ਸਰਕਾਰ ਆਪਣੇ ਬੰਦੇ ਵਿੱਚ ਛੱਡਦੀ ਹੈ ਵੀ ਕੁਛ ਇਹਨਾਂ ਦਾ ਮਾਹੌਲ ਖਰਾਬ ਕੀਤਾ ਜਾਵੇ ਕੱਲ੍ਹ ਵੀ ਉਹੋ ਜਿਹਾ ਕੀਤਾ ਗਾ ਉੱਥੇ ਜਿੱਥੇ ਜਾ ਕੇ ਜਿੱਥੇ ਮਤਲਬ ਕਿ ਜਾ ਕੇ ਅੱਗੇ ਮੁੜਨਾ ਸੀਗਾ ਅੱਗੇ ਬੈਰੀਕੇਡ ਲੱਗੇ ਹੋਏ ਸੀਗੇ ਚੰਡੀਗੜ੍ਹ ਦੇ ਉੱਥੇ ਜਾ ਕੇ ਬਹੁਤ ਰੌਲਾ ਪਾਇਆ ਵੀ ਹਾਂ ਇਹਨੂੰ ਪੱਟੋ ਇੱਧਰ ਨੂੰ ਸ਼ਾਇਦ ਲੋਕ ਲੱਗ ਜਾਣਗੇ ਪਰ ਲੋਕ ਨਹੀਂ ਲੱਗੇ ਹੈਗੇ ਇਹ ਇੱਕ ਭਟਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕੱਲ੍ਹ ਵੀ ਪਰ ਉਸ ਕਾਲਪੁਰ ਵਾਹਿਗੁਰੂ ਨੇ ਠੀਕ ਠਾਕ ਰੱਖਿਆ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਸ਼ਾਂਤਮਈ ਉਹ ਹੋਇਆ ਕੋਈ ਇਹੋ ਜਿਹਾ ਉਹ ਨਹੀਂ ਹੋਇਆ ਜੀ ਕੋਈ ਅੱਗੇ ਦੀਆਂ ਕਾਲਸ ਕਿਹੋ ਜਿਹੀਆਂ ਹੋ ਸਕਦੀਆਂ ਮੋਰਚੇ ਦੀ ਸੂਰਤ ਅਗਲੀ ਕਿਹੋ ਜਿਹੀ ਹੋ ਸਕਦੀ ਆ ਕਿ ਕੋਈ ਅਗਰੈਸਿਵ ਐਕਸ਼ਨ ਪਲਾਨ ਵੀ ਹੋ ਸਕਦਾ ਅਗਰੈਸਿਵ ਤੋਂ ਭਾਵ ਹਿੰਸਾ ਨਹੀਂ ਅਗਰੈਸਿਵ ਤੋਂ ਭਾਵ ਕਿ ਆਵਾਜ਼ ਹੋਰ ਪੁਖਤਾ ਤਰੀਕੇ ਨਾਲ ਪ੍ਰਗਟਾਉਣ ਵਾਸਤੇ ਕੋਈ ਹੋਰ ਅੱਗੇ ਪਲਾਨ ਹੋ ਸਕਦੇ ਨਹੀਂ ਇਹ ਤਾਂ ਪਲਾਨ ਤਾਂ ਦੇਖੋ ਕਿ ਅਸੀਂ ਦਵਾਂਗੇ ਕਾਲ ਦਵਾਂਗੇ ਪਰ ਹਜੇ ਸਾਡੀ ਜਿਹੜੀ ਤਾਲਮੇਲ ਕਮੇਟੀ ਵੀ ਹੈ ਉਹਦੀ ਮੀਟਿੰਗ ਰੱਖਾਂਗੇ ਦੁਬਾਰੇ ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਾਂਗੇ ਵੀ ਅੱਗੇ ਕੀ ਪ੍ਰੋਗਰਾਮ ਦੇਣਾ ਹੈਗਾ ਸੋ ਸਭ ਤੋਂ ਪਹਿਲਾਂ ਤਾਂ ਸਾਡਾ ਇਹੀ ਪ੍ਰੋਗਰਾਮ ਰਹੂਗਾ ਵੀ ਅਸੀਂ ਦੁਬਾਰੇ ਪਿੰਡਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ ਵੀ ਇੱਥੇ ਗਿਣਤੀ ਵਧਾਈਏ ਜਿਹੜੀ ਦਿਨ ਦੀ ਗਿਣਤੀ ਉਹ ਸਾਡੀ ਘੱਟ ਦਾ ਰਾਤ ਦੀ ਵੀ ਘੱਟ ਹੈ ਉਹ ਅਸੀਂ ਵੱਧ ਤੋਂ ਵੱਧ ਕਰਨਾ ਚਾਹੁੰਦੇ ਹਾਂ ਅਸੀਂ ਇੱਥੇ ਸਾਡੀ ਹਜੇ ਤੱਕ ਤਾਂ ਇਹੀ ਪਲੈਨਿੰਗ ਹੈ ਉਸ ਤੋਂ ਇਲਾਵਾ ਕੋਈ ਹੋਰ ਨਹੀਂ ਇਹ ਵੀ ਸਵਾਲ ਵਾਰ ਵਾਰ ਉੱਠਿਆ ਕਿ ਕਿਸਾਨੀ ਅੰਦੋਲਨ ਵੇਲੇ ਐਡਾ ਵੱਡਾ ਇਕੱਠ ਤਾਂ ਹੋ ਗਿਆ ਲੋਕਾਂ ਦੇ ਢੱਡਾਂ ਨਾਲ ਕਮਾਈ ਨਾਲ ਜ਼ਮੀਨਾਂ ਨਾਲ ਮੁੱਦਾ ਜੁੜਿਆ ਹੋਇਆ ਸੀ ਕੀ ਤੁਹਾਨੂੰ ਲੱਗਦਾ ਇਸ ਮੋਰਚੇ ਤੇ ਉਸ ਮੋਰਚੇ 'ਚ ਜੇ ਕੋਈ ਫਰਕ ਹੈਗਾ ਤਾਂ ਇਹੀ ਫਰਕ ਆ ਨਹੀਂ ਉਸ ਕਿਸਾਨੀ ਮੋਰਚਾ ਪੂਰੇ ਹਿੰਦੁਸਤਾਨ ਦਾ ਦੇਖੋ ਮੋਰਚਾ ਸੀਗਾ ਉਹ 'ਚ ਇਕੱਲਾ ਪੰਜਾਬ ਨਹੀਂ ਸੀਗਾ ਹਰਿਆਣਾ ਰਾਜਸਥਾਨ ਯੂਪੀ ਸਾਰਾ ਪੂਰਾ ਪੰਜਾਬ ਕੇਰਲਾ ਮਹਾਰਾਸ਼ਟਰ ਹੈ ਨਾ ਇਹਦੇ ਵਿੱਚ ਇਕੱਲਾ ਪੰਜਾਬ ਹੈ ਉਹ ਵੀ ਸਿੱਖ ਨੇ ਜਿਹੜੇ ਧਰਮ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਹੈ ਨਾ ਸਮਝਦੇ ਹੋਏ ਮੰਨਦੇ ਨੇਗੇ ਉਹਨਾਂ ਦਾ ਇਕੱਠ ਹੈ ਇਹ ਕੋਈ ਹੋਰ ਦਾ ਇਕੱਠ ਨਹੀਂ ਹੈ ਕਿ ਹਾਂ ਇਹ ਜ਼ਰੂਰ ਹੈ ਉੱਥੇ ਰੋਟੀ ਲਈ ਬੈਠੇ ਸੀਗੇ ਇਹ ਧਰਮ ਦੇ ਲਈ ਤੁਹਾਨੂੰ ਪਤਾ ਲੋਕ ਘੱਟ ਹੀ ਨਿਕਲਦੇ ਨੇਗੇ ਆਲਾ ਕਹਿੰਦਾ ਅਸੀਂ ਕੀ ਲੈਣਾ ਕਿਸੇ ਤੋਂ ਸੋ ਇਹ ਮੁੱਦਾ ਮਹਿਸੂਸ ਇਹੋ ਜਿਹਾ ਵੀ ਲੋਕ ਘੱਟ ਨਿਕਲ ਰਹੇ ਆ ਹਾਲਾਂਕਿ ਇਕੱਠ ਤਾਂ ਬਹੁਤ ਸੀ 15 ਅਗਸਤ ਪਹਿਲਾਂ ਇਕੱਠ ਤਾਂ ਬਹੁਤ ਸੀਗਾ 15 ਅਗਸਤ ਨੂੰ ਲੱਖਾਂ ਦਾ ਇਕੱਠ ਸੀਗਾ ਸਾਡਾ ਹਨ ਸੋ ਫਿਰ ਵੀ ਜਾਣੀ ਲੱਗਦਾ ਵੀ ਕਮੀ ਹੈ ਲੱਗਦਾ ਹੈਗਾ ਬਹੁਤ ਜ਼ਿਆਦਾ ਕਮੀ ਹੈ ਹਨਾ ਉਦੋਂ ਲੋਕਾਂ ਦੀ ਜ਼ਮੀਨਾਂ ਦਾ ਮਸਲਾ ਸੀਗਾ ਜ਼ਮੀਨਾਂ ਦੇ ਲਈ ਹਰੇਕ ਨਿਕਲਿਆ ਹੈਗਾ ਇੱਥੇ ਧਰਮ ਦਾ ਹੈਗਾ ਧਰਮ ਦੇ ਲਈ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਘੱਟ ਹੈ ਅਸੀਂ ਉਹ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਪਿੰਡਾਂ ਦੇ ਵਿੱਚ ਜਾ ਕੇ ਦੁਬਾਰੇ ਪ੍ਰਚਾਰ ਕਰਾਂਗੇ ਆਪ ਸਰਕਾਰ ਦਾ ਕਿਹੋ ਜਿਹਾ ਵਤੀਰਾ ਤੁਹਾਨੂੰ ਲੱਗਿਆ ਕਿ ਸਰਕਾਰ ਬਦਲੀ ਪੰਜਾਬ ਦੇ ਵਿੱਚ ਤੇ ਉਸ ਤੋਂ ਬਾਅਦ ਕੀ ਲੱਗਿਆ ਕੋਈ ਫਰਕ ਆਇਆ ਜਿਹੋ ਜਿਹਾ ਸਰਕਾਰੀ ਵਤੀਰਾ ਰਿਹਾ ਸੀ ਕੋਈ ਫਰਕ ਆਇਆ ਉਹਦੇ ਵਿੱਚ ਜਾਂ ਉਹੋ ਜਿਹਾ ਹੀ ਕੁਛ ਜੋ ਪਹਿਲਾਂ ਦੀਆਂ ਸਰਕਾਰਾਂ ਦੇ ਦੇਖੋ ਇਸ ਆਪ ਸਰਕਾਰ ਦਾ ਫਰਕ ਤਾਂ ਕੋਈ ਏਡਾ ਉਹ ਨਹੀਂ ਹੈ ਪਰ ਹਾਂ ਬਾਕੀ ਸਰਕਾਰਾਂ ਨੂੰ ਅਸੀਂ ਠੀਕ ਸਮਝਦੇ ਹਾਂ ਇਹ ਮੈਂ ਦਾਅਵੇ ਨਾਲ ਕਹਿੰਦਾ ਜੇ ਅਕਾਲੀ ਸਰਕਾਰ ਹੁੰਦੀ ਅਸੀਂ ਧਰਨਾ ਹੀ ਲਾ ਸਕਦੇ ਸੀਗੇ ਨਾ ਉਹਨੇ ਲੱਗਣ ਦੇ ਪੰਜਾਬ ਦੀ ਧਰਤੀ ਤੇ ਨਹੀਂ ਪੰਜਾਬ ਦੀ ਧਰਤੀ ਉਹਨਾਂ ਨੇ ਧਰਨਾ ਹੀ ਲੱਗਣ ਦੇਣਾ ਸੀਗਾ ਉਹ ਇਸ ਚੀਜ਼ ਦੇ ਬਹੁਤ ਖਿਲਾਫ ਸੀਗੇ ਇਹ ਸਰਕਾਰ ਦਾ ਇੰਨਾ ਧੰਨਵਾਦ ਹੈ ਇਹਨਾਂ ਨੇ ਕਿਹਾ ਵੀ ਠੀਕ ਹੈ ਸ਼ਾਂਤਮਈ ਮੁਜ਼ਾਹਰਾ ਕਰ ਰਹੇ ਹਾਂ ਕਰੀ ਚਲੋ ਸਾਡੇ ਵੱਲੋਂ ਕੋਈ ਉਹ ਨਹੀਂ ਜੋ ਇਹਨਾਂ ਦੇ ਹੱਥ 'ਚ ਹੈਗਾ ਉਹ ਅਸੀਂ ਇਹਨਾਂ ਨੂੰ ਕਹਿ ਵੀ ਰਹੇ ਹਾਂ ਇਹ ਕਹਿੰਦੇ ਅਸੀਂ ਕਰਾਂਗੇ ਜਿੰਨਾ ਸਾਡੇ ਹੱਥ 'ਚ ਹੈਗਾ ਕਿ ਇਹਨਾਂ ਦੀ ਮਰਜ਼ੀ ਹੈ ਦੇਖੋ ਕੀ ਕਰਦੇ ਹਾਂਜੀ
ਹੋਏ ਹੀ ਉਹਨਾਂ ਦੇ ਹੇਠ ਹੈ ਜੀ ਬਹਿਬਲ ਕਲਾਂ ਕੋਟਕਪੂਰਾ ਹੋਏ ਅਕਾਲੀਆਂ ਦੀ ਸਰਕਾਰ ਵੇਲੇ ਅਕਾਲੀਆਂ ਨੇ ਹੀ ਕਰਾਇਆ ਸੀ ਇਹ ਉੱਥੇ ਜਦੋਂ ਕਿ ਅਕਾਲੀਆਂ ਦਾ ਹੁਕਮ ਸੀ ਸਰਕਾਰ ਨੂੰ ਵੀ ਜਿਹੜੇ ਧਰਨਾ ਸਤਨਾਮ ਫੇਰੋ ਜਾਪ ਕਰ ਰਹੇ ਨੇ ਉਹਦੇ ਜਿਹੜੀ ਪਾਣੀ ਦੀ ਬਿਸ਼ਾਰਾ ਨੇ ਨਾ ਉਹ ਗੰਦੇ ਪਾਣੀ ਦੀ ਬਿਸ਼ਾਰਾ ਮਰੀ ਜਾਣ ਇਹੋ ਜਿਹੇ ਹੁਕਮ ਸੀਗੇ ਤੇ ਉਸ ਟਾਈਮ ਦੇ ਜਿਹੜੇ ਬੁੱਚੜ ਅਫਸਰ ਸੀਗੇ ਉਹਨਾਂ ਨੂੰ ਸਿੱਧਾ ਸੁਖਬੀਰ ਸਿੰਘ ਬਾਦਲ ਜਿਹੜਾ ਉਸ ਟਾਈਮ ਦਾ ਗ੍ਰਹਿ ਮੰਤਰੀ ਸੀ ਉਹਨੇ ਹੁਕਮ ਦਿੱਤਾ ਵੀ ਸਿੱਧੀ ਗੋਲੀ ਚਲਾ ਦਿਓ ਸੁਖਬੀਰ ਬਾਦਲ ਕਹਿੰਦੇ ਜ਼ਰੂਰੀ ਥੋੜੀ ਆ ਵੀ ਮੈਂ ਗ੍ਰਹਿ ਮੰਤਰੀ ਸੀ ਮੈਂ ਹੁਕਮ ਦਿੱਤੇ ਤਾਂ ਸਾਡੇ ਤੇ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਤੇ ਹੋਰ ਇਹਦੀ ਜ਼ਿੰਮੇਵਾਰੀ ਹੋਰ ਕਿਹਦੇ ਕੋਲ ਹੋਊਗੀ ਜੇ ਗ੍ਰਹਿ ਮੰਤਰੀ ਹਨਾ ਜੇ ਇਸ ਗੱਲ ਤੋਂ ਭੱਜ ਰਿਹਾ ਹੈਗਾ ਪੁਲਿਸ ਕੋਈ ਆਪਣੇ ਆਪ ਉਹ ਨਹੀਂ ਕਰਦੀ ਹੁੰਦੀ ਜਦੋਂ ਤੱਕ ਏਡਾ ਉਸ ਸਮੇਂ ਦਾ ਗ੍ਰਹਿ ਮੰਤਰੀ ਕੋਈ ਹੁਕਮ ਨਾ ਕਰੇ ਹਨਾ ਸੋ ਇਸ ਇਹਦੇ 'ਚ ਸਾਰੇ ਹੀ ਦੋਸ਼ੀ ਉਹ ਨੇਗੇ ਹੋਰ ਨੂੰ ਆਪਾਂ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਜੀ ਹਾਂਜੀ ਧੰਨਵਾਦ ਤੁਸੀਂ ਸਾਰੇ ਵਿਚਾਰ ਸੁਣੇ ਨੇ ਮੋਰਚੇ ਦੀ ਅਗਲੀ ਰੂਪਰੇਖਾ ਕਿਹੋ ਜਿਹੀ ਹੋਏਗੀ ਇਹ ਦੇਖਣ ਵਾਲਾ ਹੋਏਗਾ ਕਿਉਂਕਿ ਲਗਾਤਾਰ ਤਰੀਕ ਅੱਗੇ ਵੱਧਦੀ ਜਾ ਰਹੀ ਆ ਮੋਰਚੇ ਦੇ ਵਿੱਚ ਲੋਕ ਡਟੇ ਵੀ ਹੋਏ ਨੇ ਪਰ ਕਿਸੇ ਤਰੀਕੇ ਕਿਸੇ ਪਾਸੇ ਗੱਲ ਲੱਗਦੀ ਫਿਲਹਾਲ ਨਜ਼ਰ ਨਹੀਂ ਆਉਂਦੀ ਹਾਂ ਰੋਸ ਦਾ ਪ੍ਰਗਟਾਵਾ ਜ਼ਰੂਰ ਹੋ ਰਿਹਾ ਲਗਾਤਾਰ ਹੋ ਰਿਹਾ ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਰੱਖੋ ਬਰਾਊਜ਼ਲੀ ਟੀਵੀ ਦੇਖਦੇ ਰਹੋ ਧੰਨਵਾਦ।